Hello everyone, myself Raman Sharma as an IELTS trainer, motivator ਤੇ ਅੱਜ ਥੋੜੀ ਬਹੁਤੀ ਕਮੇਡੀਅਨ ਆਪਣੇ ਨਵੇਂ ਚੈਨਲ ਰਮਨ ਵਾਈਬਸ ਦੀ ਮੈਂ ਫਰਸਟ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਿਉਂਕਿ ਅੱਜ ਦੀ ਜ਼ਿੰਦਗੀ ਦੌੜ ਭੱਜ ਤੇ ਟੈਨਸ਼ਨਾਂ ਦਿਮਾਗ ਖਤਮ ਤੇ ਮੈਂ ਚਾਹੁੰਦਾ ਕਿ ਬਹੁਤ ਛੋਟੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਵਾਂ ਤੇ ਜਿਹਦੇ ਨਾਲ ਨਾਲੇ ਤਾਂ ਜ਼ਿੰਦਗੀ ਦੇ ਨਵੇਂ ਰਾਹ ਲੱਭਣ ਕਾਮਯਾਬੀ ਦੇ ਰਾਹ ਲੱਭਣ ਤੇ ਮੈਂ ਕਹਿੰਦਾ ਸਿੱਖਣ ਨੂੰ ਵੀ ਬਹੁਤ ਕੁਝ ਮਿਲੇ। ਹਾਂ, ਕਹਾਣੀਆਂ ਦੇ ਵਿੱਚ ਥੋੜਾ ਬਹੁਤਾ ਹਾਸਾ ਠੱਠਾ ਤਾਂ ਹੋਣਾ ਲਾਜ਼ਮੀ ਹੈ ਤੇ ਡੈਫੀਨਿਟਲੀ ਇੱਕ ਅੱਜ ਦੀ ਕਹਾਣੀ ਹੈ ਇੱਕ ਉਸ ਕਿਸਾਨ ਦੀ ਤੇ ਕਹਾਣੀ ਦਾ ਨਾਮ ਮੈਂ ਦੱਸਣਾ ਭੁੱਲ ਹੀ ਗਿਆ ਤੇ ਕਹਾਣੀ ਦਾ ਨਾਮ ਹੈ ਆਪਣੀ ਦਾ ਬਿਨਾਂ ਮੰਗੇ ਸਲਾਹ ਨਹੀਂ ਦੇਣੀ ਚਾਹੀਦੀ। ਕਹਾਣੀ 'ਚ ਵੀ ਇਹ ਚੀਜ਼ ਹੈ ਤੇ ਜ਼ਿੰਦਗੀ 'ਚ ਵੀ ਆਪਾਂ ਇਹਨੂੰ ਅਪਣਾਵਾਂਗੇ। ਤਾਂ ਕਹਿਣ ਦਾ ਮਤਲਬ ਕੀ ਹੈਗਾ ਕਿ ਇੱਕ ਕਿਸਾਨ ਸੀਗਾ ਤੇ ਉਹਦਾ ਬਹੁਤ ਵੱਡਾ ਫਾਰਮ ਸੀ, ਬਹੁਤ ਤਰ੍ਹਾਂ ਦੇ ਜਾਨਵਰ ਕਿਸਾਨ ਨੇ ਪਾਲੇ ਹੋਏ ਸੀ ਜਿਨ੍ਹਾਂ ਦੇ ਵਿੱਚੋਂ ਘੋੜਾ ਤੇ ਬੱਕਰਾ ਇਹ ਦੋਨੇ ਉਹਦੇ ਖਾਸ ਸੀ। ਇੱਕ ਵਾਰ ਕੀ ਹੁੰਦਾ ਕਿ ਕੋਈ ਬਿਮਾਰੀ ਦੇ ਕਰਕੇ ਘੋੜਾ ਕੁਝ ਕੁ ਦਿਨ ਬਿਮਾਰ ਰਿਹਾ, ਲਗਾਤਾਰ ਬਿਮਾਰ ਰਿਹਾ। ਡਾਕਟਰ ਆਇਆ, ਦੇਖਿਆ ਪਰ ਘੋੜੇ ਨੂੰ ਕੋਈ ਫਰਕ ਨਾ ਪਿਆ ਤੇ ਜਿਹੜਾ ਬੱਕਰਾ ਸੀ, ਬੱਕਰਾ ਘੋੜੇ ਨੂੰ ਰੋਜ਼ ਨਵੀਆਂ ਸਲਾਹਾਂ ਦਿਆ ਕਰੇ, ਤੂੰ ਐਵੇਂ ਕਰ। ਘੋੜਾ ਕੋਈ ਸਲਾਹ ਨਾ ਲਿਆ ਕਰੇ ਪਰ ਬੱਕਰੇ ਦੀ ਆਦਤ ਸੀ ਕਿ ਹਰ ਰੋਜ਼ ਸਲਾਹ ਦੇਣੀ। ਇੱਕ ਦਿਨ ਕੀ ਹੁੰਦਾ ਹੈਗਾ ਕਿ ਡਾਕਟਰ ਆਉਂਦਾ ਤੇ ਡਾਕਟਰ ਆ ਕੇ ਘੋੜੇ ਦੇ ਇੰਜੈਕਸ਼ਨ ਲਾਉਂਦਾ ਤੇ ਜਦੋਂ ਡਾਕਟਰ ਜਾਣ ਲੱਗਦਾ ਤਾਂ ਜਾਂਦੇ ਡਾਕਟਰ ਕਿਸਾਨ ਨੂੰ ਕਹਿ ਕੇ ਜਾਂਦਾ ਕਿ ਇਹ ਅੱਜ ਦਾ ਇੱਕ ਆਖਰੀ ਇੰਜੈਕਸ਼ਨ ਇਹਦਾ ਪੈਂਡਿੰਗ ਰਹਿ ਗਿਆ, ਬਸ ਇੱਕ ਲਾਤਾ ਤੇ ਇੱਕ ਆ ਕੇ ਕੱਲ ਨੂੰ ਲਾਉਂਗਾ। ਜੇ ਤਾਂ ਘੋੜਾ ਠੀਕ ਹੋ ਗਿਆ ਤਾਂ ਭਰਾਵਾ ਠੀਕ ਹੈ, ਨਹੀਂ ਫਿਰ ਆਪਾਂ ਨੂੰ ਇਹਨੂੰ ਮਾਰਨਾ ਪਊਗਾ। ਇੰਨੀ ਗੱਲ ਕੀ ਹੁੰਦੀ ਹੈ, ਬੱਕਰਾ ਸੁਣਦਾ ਤੇ ਬੱਕਰਾ ਭੱਜਿਆ ਜਾਂਦਾ ਘੋੜੇ ਕੋਲੇ। ਘੋੜੇ ਨੂੰ ਕਹਿੰਦਾ, ਘੋੜੇ ਮੈਂ ਇੱਕ ਐਵੇਂ ਦੀ ਚੀਜ਼ ਸੁਣ ਕੇ ਆਇਆ, ਜੇ ਤੂੰ ਵੀ ਸੁਣ ਲੇਗਾ ਤੇਰੇ ਪੈਰਾਂ ਚੋਂ ਮਿੱਟੀ ਨਿਕਲ ਜੂ। ਉਹ ਫਿਰ ਵੀ ਇੰਨਾ ਸੀਰੀਅਸ ਨਹੀਂ ਲੈਂਦਾ, ਕੋਈ ਸਲਾਹ ਨਹੀਂ ਲੈਂਦਾ ਤੇਰੀ। ਪਰ ਬੱਕਰੇ ਦੀ ਆਦਤ ਸੀ ਧੱਕੇ ਨਾਲ ਸਲਾਹ ਦੇਣੀ। ਉਹ ਕਹਿੰਦਾ, ਘੋੜੇ ਮੈਂ ਸੁਣ ਕੇ ਆਇਆ ਤੇਰੇ ਗੋਲੀ ਮਾਰਨਗੇ ਕੱਲ ਨੂੰ ਜੇ ਤੂੰ ਨਾ ਠੀਕ ਹੋਇਆ। ਘੋੜਾ ਫਿਰ ਕਹਿੰਦਾ, ਯਾਰ ਕਹਿੰਦਾ ਛੱਡ ਯਾਰ, ਚਲੋ ਮੈਂ ਤੇਰੀ ਗੱਲ ਸੁਣਦਾ ਹੀ ਨਹੀਂ, ਤੂੰ ਕਿਉਂ ਧੱਕੇ ਨਾਲ ਮੇਰੀ ਸਲਾਹ ਨੂੰ ਮੜਿਆ ਹੈਗਾ। ਕਹਿੰਦਾ, ਘੋੜੇ ਗੱਲ ਸੁਣ ਲੈ, ਤੂੰ ਮੇਰਾ ਯਾਰ ਹੈ, ਮੇਰੇ ਕਰਕੇ ਕੱਲ ਨੂੰ ਜਦੋਂ ਡਾਕਟਰ ਆ ਗਿਆ ਤਾਂ ਬਸ ਇੱਕ ਵਾਰ ਜਦੋਂ ਆਇਆ ਨਾ, ਇੱਕ ਵਾਰ ਰੇਸ ਲਾ ਦੀ, ਭੱਜ ਲਈ। ਕਹਿੰਦਾ ਨਾਲ ਦੀ ਨਾਲ ਉਹਨੂੰ ਪਤਾ ਲੱਗ ਜਾਏ ਵੀ ਘੋੜਾ ਠੀਕ ਹੈ। ਕਹਿੰਦਾ ਤੇਰੀ ਜਾਨ ਬਚ ਜੂਗੀ, ਮੈਨੂੰ ਤੇਰੀ ਜਾਨ ਦੀ ਬਹੁਤ ਫਿਕਰ ਹੈ, ਮੈਂ ਬੇਨਤੀ ਕਰਦਾ, ਮੈਂ ਤੇਰਾ ਦੋਸਤ ਹਾਂ। ਘੋੜਾ ਫਿਰ ਕਹਿੰਦਾ, ਯਾਰ ਮੈਨੂੰ ਕੋਈ ਇੰਟਰਸਟ ਹੀ ਨਹੀਂ ਤੇਰੀਆਂ ਗੱਲਾਂ ਦੇ ਵਿੱਚ। ਪਰ ਬੱਕਰਾ ਆਦਤ ਤੋਂ ਮਜਬੂਰ ਸੀਗਾ, ਧੱਕੇ ਨਾਲ ਸਲਾਹ। ਕਹਿੰਦਾ ਤੈਨੂੰ ਜੋ ਮਰਜ਼ੀ ਹੋ ਜੇ, ਆਪਣੀ ਯਾਰੀ ਦਾ ਵਾਸਤਾ। ਕਹਿੰਦਾ ਤੈਨੇ ਕਰਨਾ ਕੀ ਹੈ, ਤੈਂ ਕੱਲ ਨੂੰ ਜਦੋਂ ਡਾਕਟਰ ਆ ਗਿਆ ਤੇਰੇ ਇੰਜੈਕਸ਼ਨ ਲੱਗ ਗਿਆ, ਤੈਂ ਉੜਦਾ ਭੱਜ ਲੈਣਾ, ਜੋ ਮਰਜ਼ੀ ਹੋ ਜੇ। ਕਰਦੇ ਕਰਾਉਂਦੇ ਕੀ ਹੁੰਦਾ, ਜਦੋਂ ਡਾਕਟਰ ਆਉਂਦਾ ਉਹਦੇ ਇੰਜੈਕਸ਼ਨ ਲਾਉਂਦਾ, ਘੋੜਾ ਭੱਜ ਲਾਉਂਦਾ, ਛੂਟ ਪਾਉਂਦਾ ਬਹੁਤ ਤੇਜ਼। ਸਾਰੇ ਪਾਸੇ ਹੈਰਾਨ ਹੋਏ ਨੇ, ਕਿਸਾਨ ਦੀ ਫੈਮਿਲੀ ਜਿਹੜੇ ਹੈਰਾਨ ਹੋਏ ਨੇ, ਡਾਕਟਰ ਆਪ ਹੈਰਾਨ ਹੋਏ ਨੇ। ਡਾਕਟਰ ਕਹਿੰਦਾ, ਜੱਟ ਸਾਹਿਬ, ਕਹਿੰਦਾ ਤੁਹਾਡਾ ਘੋੜਾ ਓਕੇ ਹੈ, ਚਮਾ ਫਤਿਹ, ਨਜ਼ਾਰਾ, ਠੀਕ ਹੋ ਗਿਆ। ਕਿਸਾਨ ਕਹਿੰਦਾ, ਕੱਲ ਠੀਕ ਨਹੀਂ ਸੀ, ਅੱਜ ਠੀਕ ਹੋ ਗਿਆ। ਡਾਕਟਰ ਕਹਿੰਦਾ, ਦੇਖੋ ਇੱਕ ਇੰਜੈਕਸ਼ਨ ਲਾਸਟ ਬਚਿਆ ਸੀ, ਲਾਤਾ, ਠੀਕ ਹੋ ਗਿਆ। ਕਿਸਾਨ ਕਹਿੰਦਾ ਵੀ ਜੇ ਘੋੜਾ ਠੀਕ ਹੋ ਗਿਆ, ਐ ਕਰੋ, ਕਹਿੰਦਾ ਫਿਰ ਖੁਸ਼ੀ ਚ ਨਾ ਬੱਕਰਾ ਵੱਢ ਲਓ। ਕਹਿੰਦਾ ਮਤਲਬ ਕੀ ਹੈਗਾ, ਬਹੁਤੀ ਸਲਾਹ ਦੇਣ ਵਾਲਾ ਆਖਰ ਚ ਆ ਕੇ ਆਪ ਡੁੱਬ ਕੇ ਮਰ ਗਿਆ। ਹੁਣ ਸਿੱਖਿਆ ਕੀ ਮਿਲਦੀ ਹੈ ਕਹਾਣੀ ਤੋਂ ਕਿ ਜੇ ਕਿਸੇ ਦੇ ਕੰਮ 'ਚ ਬਹੁਤਾ ਇੰਟਰਫੇਅਰ ਕਰਾਂਗੇ, ਬਹੁਤੀਆਂ ਸਲਾਹਾਂ ਦੇਵਾਂਗੇ ਤਾਂ ਆਖਰ ਦੇ ਵਿੱਚ ਆ ਕੇ ਇੱਕ ਐਵੇਂ ਦੀ ਚੀਜ਼ ਦੇਖਣੀ ਪੈ ਜੂ ਜਿਵੇਂ ਬੱਕਰੇ ਨੇ ਦੇਖੀ ਆ। ਤਾਂ ਮੈਂ ਉਮੀਦ ਕਰੂੰਗਾ ਕਿ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਤਾਂ ਉਮੀਦ ਕਰਾਂਗੇ ਕਿ ਲੋਕਾਂ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਨਾ ਦਈਏ, ਆਪਣੇ ਕੰਮ ਨਾਲ ਮਤਲਬ ਹੈ ਤੇ ਕਿਆ ਲੈਣਾ ਕਿ ਜੇ ਕੋਈ ਸਲਾਹ ਲਵੇ ਤਾਂ ਉਹਨੂੰ ਦੇਈਦੀ ਹੈ, ਧੱਕੇ ਨਾਲ ਸਲਾਹ ਨਹੀਂ ਦੇਈਦੀ। ਜੇ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਐਵੇਂ ਦੀਆਂ ਕਹਾਣੀਆਂ ਤੁਸੀਂ ਇਨ ਫਿਊਚਰ ਦੇ ਵਿੱਚ ਚਾਹੁੰਦੇ ਹੋ, ਛੋਟੀਆਂ ਕਹਾਣੀਆਂ ਜਿਨ੍ਹਾਂ ਤੋਂ ਨਾਲੇ ਤਾਂ ਮਿਲੇ ਸਿੱਖਿਆ ਤੇ ਨਾਲੇ ਦਿਮਾਗ ਤੋਂ ਬੋਝ ਲੈ ਜੇ, ਤਾਂ ਚੈਨਲ ਰਮਨ ਵਾਈਬਸ ਇਹਨੂੰ ਕਰੋ ਸਬਸਕ੍ਰਾਈਬ। ਥੈਂਕ ਯੂ ਸੋ ਮਚ, ਬਹੁਤ ਪਿਆਰ, ਥੈਂਕ ਯੂ, ਲਵ ਯੂ, ਟੇਕ ਕੇਅਰ, ਗੁੱਡ ਬਾਏ, ਰਮਨ ਸ਼ਰਮਾ।